जी सारानू, आपां मैं 7 मिनट 10 मिनट लेट हो गया, कोई बस जजमेंट जी नहीं हुई। ओह आपां जिहड़ी गल अज करनी है गॉल ब्लैडर दे पत्थरियां दी, दो दो उधर दी गल बात करांगे आपां। एक तां हुंदा कि पत्थरियां हो गईआं ते हुण की करिए, क्योंकि दिक्कत यह होंगी है कि जदों कोई बीमारी जिन्हों कहते हैं वड्डे रूप च आ जाती है तो फिर इलाज भी वड्डे वड्डे हो जाते हैं, क्योंकि गलतियां हुण पत्थरी कड़ा कोई एक दिन च बन जाती है। 8, 10, 15, 20 साल दियां जिहड़ियां साडे हुंदियां ने गल्लां उह कट्ठियां हो जांदियां ने ते उह पत्थरी दी शकल जिहड़ी अख्तियार करदियां ने, बड़ी लंबी लंबियां गलतियां दा सिट्टा जिहड़ा है वह बीमारी की शकल चाहता है, भयंकर बीमारी की शकल चाहता है। सो भयंकर बीमारी जदों भी होंदी है तो उहदा मतलब यह है कि असीं बहुत सालों तो लगातार कुछ चीज़ां गलत करते रहने हैं तो बीमारी आती है। जो आ गई तो हुण की करना है, फिर जो जिहा वह बजर गलतियां होंदियां ने उहो जे जिहड़े भयंकर जे इलाज होंदे हैं, तो इस गल्ल नूं एक ना जनरली याद रखना चाहिए सब बीमारियों दे विच पित्ते दी पत्थरियां खास करके, क्योंकि पत्थर बनना शरीर के अंदर बहुत ही गंभीर किस्म का वर्तारा है, क्योंकि जो किसी ऐसो जंग च बन जाएगियां, हुण दो थावां ते बनदियां ज्यादा है गुरदियां च ते पित्ते च, दोनों अंग जिहड़े ने उह अंग जिहड़े इदां दे ने कि उन्होंने कुछ ना कुछ बना के बाहर सुट्टना हुंदा है, उस बाहर सुट्टन के चक्कर च वह जो असीं गलतियां करते हैं तो वह जिहड़े जो बाहर सुट्टना हुंदा अंदर रह जाता है, तो वह जिहड़ा फिर हौली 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 वधदा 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 पत्थरियां की शक्ल लै लैंदा। दूजा पद्धर हुंदा गल करन दा कि तुसीं आफ्टर ऑल यह गलतियां की ने जिहड़ियां असीं कर रहे हैं कि बनदियां क्यों ने, उन्हों रोकिया प्रिवेंशन जिन्हों आपां कहिंदे आ, कि अपना यहोजा लाइफ स्टाइल बनाईए कि आने वाले जोड़े लोग ने जिन्होंने नहीं हुई कम से कम उन्होंने ना हो सौखा कम हों बड़ा। जी प्रिवेंशन होंगी है जिन्होंने बीमारी को रोकना कि नवे नवे बंद बीमारी ना हो बड़ा सौखा हों, जो भयंकर रूप बीमारी आ जाती है इलाज करना बड़ा ही औखा है। यह सारे बीमारियों से लागू होंगे, जुकाम होने तो लैके उलझे हुए जुकाम तो लैके उलझे हुए कैंसर तक, ये सारिया बीमारियों बारे सच है कि जे आप कुछ चीजा करते रहिए जिंदगी तो वह बीमारी जी है जड़ नहीं लगती, बीज नहीं लगता, तो जे ना ही करते तो फिर जो बीज लग गया तो फिर वह दरख्त बनता ही बनता, फिर तो वह बजर गलतियां जड़िया ने गल पहला करते हैं कि वह की करते हैं मेरे ख्याल जी सब तो जरूरी गल है जी कि मैं कोशिश करदा कहन की, पता नहीं हुण मैं कह सकूंगा कि नहीं कह सकूंगा, वो बहुत जरूरी हुंदी है कि पूरा जिवें आप गल करते हुंदे कि ब्रह्मांड के अंदर पूरा एक तालमेल है, ब्रह्म एक ब्रह्म ब्रह्मांड जिहड़ा है कॉस्मोस है बहुत ही गहरे लैवल का एक तालमेल का सिट्टा है ब्रह्मांड, करोड़ा करोड़ गलैक्सियां करोड़ा करोड़ तारे फिर तारियां दी धरतियां फिर धरतियां दे चंद्रमा फिर धरतियां दे वसदी कुदरत, तो ये पूरे का पूरा जिहड़ा वर्तारा किवें तालमेल च चल रहा है कितना सुंदर तालमेल है, अगर वह तालमेल ना हो तो सारे बिखर जाए। ये तालमेल की चीज़ है तो तालमेल कौन करता है तो किदां हुंदा है, वह तालमेल बहुत जरूरी है, वह तालमेल ही असीं बिगाड़िया सारा, साडे जीवन के अंदर जिहड़ा तालमेल सीगा उह बिगड़ गया, जो तालमेल बिगड़दा है तालमेल की जी अल्टीमेट फॉर्म है ब्रह्मंड है, उस तो थले आ जाओ तो कुदरत चल गया देखो कि तालमेल है, कुदरत किवें चीजा सजाती है वो कि सुंदरता जी होंगी है वह किन्नी होंगी है तो वह किवें सजाती है किवें रंग भरती है किवें शेप दिंदी है पत्तियां नू टहणियां नू चीजा नू पंछियां नू पंछियां दे रंग पंछियां दी आवाजां मनुख तक जी है सारा बहुत ही सुंदर तालमेल का सिट्टा जी कुदरत होंगी है, तो उस तरह का तालमेल साढ़े शरीर च हुंदा है। ये बाहरी रूप अगर लईए आपां
ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਕਿ ਬਹੁਤ ਬਹੁਤ ਲੋਕਾਂ ਨੇ ਫਿਲਮਾਂ 'ਚ ਦੇਖਿਆ ਹੋਣਾ ਕਿ ਜਿਹੜੇ ਆਪਾਂ ਬੜੇ ਬੜੇ ਮਸ਼ਹੂਰ ਮਸ਼ਹੂਰ ਜਿਹੜੇ ਸੰਗੀਤਕਾਰ ਸੁਣੇ ਆ, ਉਹਨਾਂ ਦੇ ਕਿਵੇਂ ਕਿਵੇਂ ਉਹ ਇਹੋ ਜਿਹੀਆਂ ਧੁਨਾਂ ਬਣਾਈਆਂ, ਇਹੋ ਜਿਹੇ ਗੀਤ ਬਣਾਏ ਜਿਹੜੇ ਕਿ ਜਿਹਨੂੰ ਕਹਿੰਦੇ ਉਹ ਅਮਰ ਹੋ ਗਏ, ਅੱਜ ਵੀ ਆਪਾਂ ਉਹ ਗੀਤਾਂ ਨੂੰ ਸੁਣਦੇ ਹਾਂ 50 ਸਾਲ, 60 ਸਾਲ, 100 ਸਾਲ ਬਾਅਦ ਵੀ। ਉਹਦੇ ਪਿੱਛੇ ਇੱਕ ਔਰਕੈਸਟਰਾ ਹੁੰਦਾ, ਔਰਕੈਸਟਰਾ ਕਿੰਨੇ 50, 100, 200 ਬੰਦੇ ਜਿਹੜੇ ਨੇ ਅਲੱਗ ਅਲੱਗ ਸੰਗੀਤ ਦੇ ਜਿਹੜੇ ਉਹ ਇੰਸਟਰੂਮੈਂਟਸ ਬਜਾ ਰਹੇ ਹੁੰਦੇ ਆ, ਤੇ ਉਹਦਾ ਜਿਹੜਾ ਨੈੱਟ ਰਿਜ਼ਲਟ ਹੁੰਦਾ ਕਿ ਬਹੁਤ ਹੀ ਸੁੰਦਰ ਧੁੰਨ ਨਿਕਲਦੀ ਆ। ਉਹ ਸੁੰਦਰ ਧੁੰਨ ਤਾਂ ਹੀ ਨਿਕਲ ਸਕਦੀ ਆ ਜੇ ਉਹਨਾਂ ਸਾਰੇ ਜਿਹੜੇ ਸੰਗੀਤ ਦੇ ਅੱਡ ਅੱਡ ਜਿਹੜੇ ਜਿਹੜੇ ਸਾਧਨ ਨੇ ਵਜਾਉਣ ਦੇ, ਸੰਗੀਤ ਦੇ ਅੱਡ ਅੱਡ ਜਿਹੜੇ ਇੰਸਟਰੂਮੈਂਟਸ ਨੇ ਵਜਾਉਣ ਦੇ, ਜੇ ਉਹ ਸੁਰ ਸਿਰ ਹੋਣ, ਤਾਲਮੇਲ 'ਚ ਹੋਣ। ਤੇ ਤਾਲਮੇਲ ਕੌਣ ਬਿਠਾਉਂਦਾ? ਬੜਾ ਮਿਊਜ਼ਿਕ ਡਾਇਰੈਕਟਰ ਹੁੰਦਾ ਜਿਹਨਾਂ ਦਾ ਆਪਾਂ ਨਾਂ ਸੁਣਦੇ ਹਾਂ, ਲਕਸ਼ਮੀਕਾਂਤ ਪਿਆਰੇਲਾਲ ਤੇ ਕਿੰਨੇ ਕਿੰਨੇ ਆਪਾਂ ਮਸ਼ਹੂਰ ਮਸ਼ਹੂਰ ਨਾਂ ਸੁਣਦੇ ਹਾਂ। ਉਹ ਤਾਲਮੇਲ ਹੁੰਦਾ ਹੈ ਅੰਡਰ ਦਾ ਸੁਪਰਵੀਜ਼ਨ ਆਫ ਮਿਊਜ਼ਿਕ ਡਾਇਰੈਕਟਰ। ਤੇ ਉਹ ਸਾਰੇ ਤਾਲਮੇਲ ਦਾ ਸਿੱਟਾ ਹੁੰਦਾ ਕਿ ਬਹੁਤ ਸੁੰਦਰ ਗੀਤ ਔਰ ਬਹੁਤ ਸੁੰਦਰ ਧੁਨ। ਤੁਸੀਂ ਗੁਰਬਾਣੀ 'ਚ ਦੇਖੋ, ਗੁਰਬਾਣੀ ਜਿਹੜੀ ਗੁਰੂ ਸਾਹਿਬਾਨ ਨੇ ਰਚੀ ਹੈ ਉਹ ਕਿਸ ਢੰਗ ਦੇ ਨਾਲ ਕਵਿਤਾ ਦੀ ਸ਼ਕਲ 'ਚ ਹੈ, ਲਫ਼ਜ਼ ਕਿੱਦਾਂ ਪਰੋਏ ਹੈ, ਫਿਰ ਉਹਨੂੰ ਕਿੱਦਾਂ ਗਾਉਣਾ ਹੈ, ਫਿਰ ਕਿਹੜੇ ਰਾਗ 'ਚ ਗਾਉਣਾ ਹੈ, ਉਹਦੀ ਆਪਣੀ ਇੱਕ ਜੋ ਉਹ ਹੈ ਜਿਹਨੂੰ ਕਹਿੰਦੇ ਆ ਤਾਲਮੇਲ ਹੈ, ਉਹ ਤਾਲਮੇਲ 'ਚ ਗਾਈ ਜਾਂਦੀ ਹੈ। ਜਦੋਂ ਗੁਰਬਾਣੀ ਤਾਂ ਆਪਾਂ ਸਾਰੇ ਜਿਹੜੇ ਮੰਤਰ ਮੁਗਧ ਹੋ ਕੇ ਆਨੰਦ ਲੈਂਦੇ ਹਾਂ ਕੀਰਤਨ ਦਾ, ਇੱਕ ਤਾਲਮੇਲ ਹੁੰਦਾ ਉਹਦੇ 'ਚ, ਤਬਲੇ ਵਾਲਾ ਹੈ, ਢੋਲਕ ਵਾਲਾ ਹੈ, ਛੈਣੇ ਵਾਲਾ ਹੈ, ਕੋਈ ਹੋਰ ਜਿਹੜਾ ਕੋਈ ਮਿਊਜ਼ਿਕ ਦਾ ਕੋਈ ਇੰਸਟਰੂਮੈਂਟ ਬਜਾ ਰਿਹਾ ਹੁੰਦਾ, ਤਾਂ ਉਹਦਾ ਨੈੱਟ ਰਿਜ਼ਲਟ ਹੁੰਦਾ। ਇਸੇ ਤਰ੍ਹਾਂ ਚਿੱਤਰਕਾਰ ਹੈ, ਕੁਦਰਤ ਜਿਹੜੀ ਸਭ ਤੋਂ ਵੱਡੀ ਚਿੱਤਰਕਾਰੀ ਹੈ ਕੁਦਰਤ ਦੀ, ਤੇ ਉਹਦਾ ਚਿੱਤਰਕਾਰ ਵਿੱਚ ਉਹ ਚਿੱਤਰ ਬਣਾਉਂਦਾ, ਉਹ ਅਲੱਗ ਅਲੱਗ ਰੰਗ ਜਿਹੜੇ ਸਮੇਟਦਾ, ਲੇਕਿਨ ਉਹਦੇ ਅੰਦਰ ਉਹ ਜਿਹੜੀ ਅੰਦਰ ਇੱਕ ਉਹਦਾ ਡਾਇਰੈਕਟਰ ਬੈਠਾ ਹੁੰਦਾ, ਉਸ ਸਾਰੇ ਨੂੰ ਤਾਲਮੇਲ ਕਰਦਾ, ਉਹਦਾ ਨੈੱਟ ਰਿਜ਼ਲਟ ਇੱਕ ਬਹੁਤ ਸੁੰਦਰ ਚਿੱਤਰ ਹੁੰਦਾ, ਤੇ ਉਹਦੀ ਜਿਹੜੀ ਬਾਹਰੀ ਰੂਪ ਜਿਹੜਾ ਕੁਦਰਤ ਹੈ। ਜਿਹਦਾ ਕਵਿਤਾ ਕਵੀ ਲਿਖਦਾ, ਕਿਵੇਂ ਕਿਵੇਂ ਲਫ਼ਜ਼ਾਂ ਨੂੰ ਪਰੋਂਦਾ, ਉਹਦੇ 'ਚ ਕਵਿਤਾ ਬਣਦੀ ਹੈ। ਤੇ ਇਹ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਤਾਲਮੇਲ ਹੈ ਹਰ ਪੱਧਰ ਤੇ। ਉਹ ਜੇ ਤਾਲਮੇਲ ਸਾਡੇ ਸਰੀਰ 'ਚ ਹੈ, ਸਾਡੇ ਸਰੀਰ ਦੇ ਤੱਥਾ, ਸਾਡੇ ਸਰੀਰ ਦੇ ਉਸ ਤਾਲਮੇਲ ਦਾ ਕੁਦਰਤ ਦੇ ਤਾਲਮੇਲ ਦੇ ਨਾਲ ਇੱਕੀਕਰਨ ਹੈ। ਕੁਦਰਤ ਦੇ ਤਾਲਮੇਲ ਦਾ ਸਾਡੇ ਅੰਦਰ ਰੂਪ ਹੈ, ਕੁਦਰਤ ਦੇ ਅੰਦਰ ਉਸ ਬ੍ਰਹਿਮੰਡੀ ਜਿਹੜਾ ਤਾਲਮੇਲ ਦਾ ਰੂਪ ਹੈ, ਇਹ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਆਪਸ 'ਚ ਜੁੜੇ ਹੋਏ ਹਾਂ। ਹੁਣ ਅਸੀਂ ਕੀ ਕੀਤਾ ਹੈ, ਅਸੀਂ ਜਿਹੜਾ ਅੰਦਰ ਸਾਡੇ ਉਸ ਤਾਲਮੇਲ ਨੂੰ ਬਿਠਾਉਣ ਲਈ ਡਾਇਰੈਕਟਰ ਸੀਗਾ, ਉਹਨੂੰ ਕਿਤੇ ਨਾ ਕਿਤੇ ਬਹੁਤ ਕਮਜ਼ੋਰ ਕਰ ਲਿਆ। ਉਦਾਹਰਣ ਦੇ ਤੌਰ ਤੇ ਆਪਾਂ ਜਦੋਂ ਖਾਂਦੇ ਹਾਂ ਤਾਂ ਖਾਣ 'ਚ ਇੱਕ ਸਰੀਰ ਦਾ ਆਪਣਾ ਤਾਲਮੇਲ ਹੈ, ਤੇ ਸਰੀਰ ਮੰਗਦਾ ਖਾਣ ਨੂੰ। ਆਪਾਂ ਕਹਿੰਦੇ ਮੇਰੇ ਪੇਟ ਚੂਹੇ ਦੌੜ ਰਹੇ, ਇੰਨੀ ਭੁੱਖ ਲੱਗੀ ਮੈਨੂੰ ਕਿ ਉਹ ਜਿਹੜੀ ਹੈ ਚੂਹੇ ਮੰਗ ਰਹੇ ਹੈ। ਆਪਾਂ ਇੱਕ ਮੁਹਾਵਰਾ ਬਣਿਆ ਹੋਇਆ, ਮੇਰੇ ਪੇਟ ਚੂਹੇ ਦੌੜ ਰਹੇ। ਅੱਜ ਅਸੀਂ ਕੀ ਕਰ ਲਿਆ, ਤੁਸੀਂ ਆਪਾਂ ਸੋਚ ਕੇ ਦੇਖੋ ਵੀ ਬਹੁਤ ਵਾਰੀ ਉਹ ਚੂਹੇ ਦੌੜਨ ਵਾਲੀ ਸਥਿਤੀ ਨਹੀਂ ਪਹੁੰਚਣ ਦਿੰਦੇ ਅਸੀਂ, ਕਦੇ ਇੱਕ ਚੀਜ਼ ਖਾ ਲਈ, ਕਦੇ ਦੂਜੀ ਖਾ ਲਈ, ਕਦੇ ਮਿੱਠੀ ਖਾ ਲਈ, ਕਦੇ ਨਮਕੀਨ ਖਾ ਲਈ, ਕਦੇ ਚਾਹ ਪੀ ਲਈ, ਕਦੇ ਬਿਸਕੁਟ ਖਾ ਲਏ, ਕਦੇ ਕੁਛ ਨਾ ਕੁਛ ਚੱਲਦਾ ਰਹਿੰਦਾ, ਕੋਈ ਤਾਲਮੇਲ ਨਹੀਂ ਹੈ। ਅੰਦਰ ਵਾਲੀ ਅੰਦਰ ਦੀ ਆਵਾਜ਼ ਹੀ ਕੋਈ ਨਹੀਂ ਸੁਣਦਾ। ਉਹ ਅੰਦਰ ਤਾਲਮੇਲ ਬਣਿਆ ਹੋਇਆ ਹੈ ਕਿ ਖਾਣੇ ਦੇ ਨੂੰ ਜਦੋਂ ਹਜ਼ਮ ਕਰਨਾ ਹੈ ਸਰੀਰ ਨੇ, ਤਾਂ ਉਦੋਂ ਉਹਨੇ ਇੱਕ ਖਾਸ ਕਿਸਮ ਦੇ ਤਾਲਮੇਲ ਨਾਲ ਕਰਨਾ ਹੈ ਕਿ ਅੱਡ ਅੱਡ ਅੰਗਾਂ ਦੇ ਜਿਹੜੇ ਰਸ ਨੇ, ਅੱਡ ਅੱਡ ਜਿਹੜੇ ਪੱਧਰ ਦੇ ਰਸ ਨੇ, ਉਹਨਾਂ ਨੇ ਆਉਣਾ ਹੈ, ਉਹਨਾਂ ਨੇ ਖਾਣੇ ਨੂੰ ਹਜ਼ਮ ਕਰਨਾ, ਫਿਰ ਹਜ਼ਮ ਕਰਕੇ ਫਿਰ ਅਗਲੇ ਖਾਣੇ ਲਈ ਤਿਆਰ ਹੋਣਾ ਹੈ। ਰੈਸਟ ਵਿੱਚ ਰੈਸਟ ਵੀ ਚਾਹੀਦੀ ਹੈ। ਉਹ ਸਰੀਰ ਨੂੰ ਸਮਝ ਨਹੀਂ ਆਉਂਦੀ ਮੈਂ ਹੁਣ ਕੀ ਕਰਾਂ, ਕਿਹੜਾ ਰਸ ਪੈਦਾ ਕਰਾਂ, ਕਿਉਂਕਿ ਸਾਡੇ ਸਾਰੇ ਸਾਡੇ ਖਾਣ ਪੀਣ 'ਚ ਕੋਈ ਤਾਲਮੇਲ ਹੀ ਨਹੀਂ ਹੈ। ਉੱਠਣ ਸਾਰ ਅਸੀਂ ਚਾਹ, ਬਿਸਕੁਟ, ਫਿਰ ਕੁਛ ਹਰ ਜਦੋਂ ਸਾਨੂੰ ਕਿਤੇ ਦਿਖ ਗਿਆ ਕੁਛ, ਅਸੀਂ ਲਗਾਤਾਰ ਰਾਤ ਨੂੰ ਖਾਣਾ ਖਾਂਦੇ ਹਾਂ, ਰੱਜ ਕੇ ਖਾਣਾ ਖਾਂਦੇ ਹਾਂ, ਫਿਰ ਕਹਿੰਦੇ ਦੁੱਧ ਪੀਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਦਤ ਬਣੀ ਹੋਈ ਹੈ, ਉਹ ਲੋੜ ਹੋਵੇ ਤਾਂ ਹੋਵੇ ਦੁੱਧ ਵੀ ਪੀਣਾ, ਦੁੱਧ ਤੋਂ ਬਿਨਾਂ ਸਾਨੂੰ ਨੀਂਦ ਨਹੀਂ ਆਉਂਦੀ।
तो ओल्डेस अंदर का तालमेल है, अंदर की आवाज है, अंदर का जो कुछ सिस्टम है, उन्होंने अज की मॉडर्न भाषा कहते माइंडफुलनैस। माइंडफुलनैस, माइंडफुल मेडिटेशन ना की चीज सुनी होनी बहुत लोगों ने, माइंडफुल मेडिटेशन। माइंडफुलनैस का मतलब की है कि अंदरली आवाज सुनो कि थोड़ा शरीर की मंगता है, जो पानी मंगता तो पानी दो, जो खाना मंगता तो खाना दो, जो नहीं मंगता तो ना दो, वो बंद रखो। अज हम हौली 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 निकलता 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 आ गया कि जे तुसी 16 घंटे तक जे फास्ट कर लो तो शरीर थोड़ा बिल्कुल तंदुरुस्त हो जाता, क्योंकि शरीर को रेस्ट ही नहीं दे रहे। रात को 10-11-12 बजे सोने, बेचारे उठ के भी लोग खाई जाते हैं, रात को उठ उठ के दुध पी लिया, किसी ने फ्रिज चो कढ़ के, किसी ने कुछ कर लिया, वो तेजाब बनता खाना यहोजा खाधा हों, वो अंदर गड़गड़ गड़गड़ होंगी है, तेजाब बनता है, एसिडिटी बनती है, फिर अभी फ्रिज चो कढ़ के दुध पी लेने, कुछ ना कुछ होर खा लेने तेजाब ठंडा करने। तो वो जी चीज है सी बिल्कुल जिन्होंने कहते हैं शोर हो गया साढ़े वाले, जिदा जे म्यूजिक के इंस्ट्रूमेंट अपने अपने लैवल से बजाने शुरू कर देने लोग, तो वो की निकलेगा, धुन निकलेगी, शोर निकलेगा, बहुत ज्यादा जरा रौले रौला रप्पा हो जाएगा। उही म्यूजिक वादक जेडे ने बंसरी वादक है, हारमोनियम वाला है, ढोलक वाला, जो रिदम च ना बजाउण तो एक बहुत भयंकर किसी का शोर निकलेगा कि तुम सुन भी नहीं सकोगे। तो सेम शरीर नाल हो रहा कि शरीर नाल अपने माइंडफुलनैस जी है कि जदों भी खाना कुछ, जदों भी पीना है कुछ, हाँ माइंडफुलनैस कि अंदर की आवाज आ रही है खाने की तो खाइए। हम आप गाल ब्लैडर के पिते पिते की गल करिए, आप जो गाल ब्लैडर है हम उन्हें वह कम की है, किवें आप रिदम खराब कर लिया सारा। हूँ लिवर है साडा, लिवर का कम की है, लिवर के अनेक कम ने, सब तो व्डा ऑर्गन है, सब तो भारी ऑर्गन है शरीर का, 2 किलो 2.5 किलो का लगभग भार, एडा ओडा भारी होर कोई अंग नहीं है शरीर ने, उन्होंने मल्टीपल कम दिते हुए हैं, उन्हें जहर भी बाहर कढ़ने हैं, उन्हें एनर्जी भी स्टोर करनी है, उन्हें खाने नूं हजम भी करना है, उन्हें जिहड़ी चर्बी फैटी जिहड़ियां थिंदे ने ऑयल्स ने उन्हें हजम करने लिए, फैटी फूड्स हजम करने लिए उन्होंने एक सिस्टम बनाया हुआ जिहदे अंदर लिवर दीआं ओ जिहड़ियां रस ने ओह जाके एक थैली च स्टोर हुंदे, उन्हें असीं गाल ब्लैडर कहिंदे आ। लिवर 2-2.5 किलो दा, लेकिन वो थैली तो जिहड़ी सारी 50 ग्राम की भी नहीं है, 50 ग्राम मसा आता, उस 50 ग्राम का मतलब 3 घुट जो घुट ने 15 ml का घुट हों, घुट जो 3 बनते हैं, तो इन्नी क थैली होंगी है, वो थैली कहदे वास्ते बनी है कि लिवर के रस जड़े ने आके स्टोर हो जाण, तो जो खाना आवे उत्थे तो एकदम वो थैली जी है अंदर जी एकदम बार सुटे उस रसा ना, कि जो खाना आ गया तो हम पचे। और उधरों पेंक्रियाज है एक साइड से, एक साइड से जी गल ब्लैडर है, दोनों जाके उधरों वो नाली आँदी रस लैके पिते की, उधरों पेंक्रियाज की आँदी है, दोनों कट्ठिया होके छोटी आंत के पहले हिस्से खुल जाए शुरू च ही, ड्यूडिनम कहते हैं। उधरों तां लिवर दे रस लैके पित्ते स्टोर होए सी, स्टोर कादे वास्ते कीते सी कुदरत ने भी बंदा जो खाएगा एकदम तां नाल नाल जे बनाउणा पिया तां फिर तां उहदा खाणा अगे लंघ जाएगा, फिर तां उत्थे हजम नहीं होएगा। सो कुदरत ने एक सिस्टम बनाया कि वह खाने नूं हजम करन वास्ते एकदम वह 50 मिलीलीटर जे 40-50 मिलीलीटर जिहड़ा रस ने एकदम अंदरियां चाउणगे, नाल उधरों पेंक्रियाज दे रस आउणगे, रल के खून सारे किस्म का भोजन है, प्रोटीन है, फैट है, कार्बोहाइड्रेट ने, सब रल के दुबो कुछ आंतों के अंदर झिल्ली चो निकलने ने, तो सारे रस कुदरत ने छोटी आंत के पहले हिस्से कट्ठे करते कि सारे रस रल के अपना खाने नू फटाफट हजम कर लेंगे, ता कि जो अगे जाए तो अगली आंत के अगले हिस्से का, छोटी आंत के अगले हिस्से का की कम है, उन्हें फिर खून च लेना पचा हुआ खाना खून च लेना, तो जो पचा ही नहीं पचेगा ही नहीं फिर वो कुदरती गल गड़बड़ होएगी। इतने किया कि असी किया कि असी पहली गल तो कोई खाने का सिस्टम कोई नहीं है, मान लो
ਅਸੀਂ ਖਾ ਕੇ ਚੁੱਕੇ ਹਾਂ, ਉਹ ਰਸ ਜਿਹੜੇ ਨੇ ਪਿੱਤੇ ਦੇ ਆ ਗਏ ਦਾਂਤ ਚ, ਖਾਣਾ ਹਜਮ ਹੋ ਗਿਆ, ਉਹ ਅੱਗੇ ਪਿੱਛੇ ਫਿਰ ਹੋਰ ਖਾ ਲਿਆ ਸੀ, ਹੁਣ ਤਾਂ ਉੱਥੇ ਰਸ ਹੈ ਨੀ ਗਏ, ਉਹ ਰਸ ਤਾਂ ਇੱਕ ਵਾਰੀ ਲੱਗ ਗਏ ਹੋਏ ਆ, ਹੁਣ ਕੋਈ ਉਹਦੇ ਚ ਗੈਪ ਚਾਹੀਦਾ ਸੀਗਾ, ਜੇ ਅਸੀਂ ਖਾਣਾ ਖਾ ਲਿਆ ਤਾਂ ਉਹਦੇ ਚ ਘੱਟੋ ਘੱਟ 2-3 ਘੰਟੇ ਦਾ ਗੈਪ ਚਾਹੀਦਾ ਸੀਗਾ, ਜਿੰਨਾ ਭਾਰੀ ਅਸੀਂ ਖਾਣਾ ਖਾਂਦੇ ਹਾਂ ਉਹ ਜੇ 3 ਘੰਟੇ ਚ ਵੀ ਹਜਮ ਹੁੰਦਾ, ਅਸੀਂ ਖਾਣੇ ਸਾਡੇ ਇਹੋ ਜਿਹੇ ਨੇ, ਉਹ ਕੋਈ 12 ਘੰਟੇ ਚ ਹਜਮ ਹੋ ਰਿਹਾ, ਕੋਈ 20 ਘੰਟੇ ਚ ਹੋ ਰਿਹਾ, ਕੋਈ 24 ਘੰਟੇ ਚ ਹੋ ਰਿਹਾ, ਮੀਟ ਜਿਹੜਾ ਜਾ ਕੇ 48 ਘੰਟੇ ਚ ਹਜਮ ਹੁੰਦਾ, ਦੁੱਧ 12-16 ਘੰਟਿਆਂ ਚ ਹਜਮ ਹੁੰਦਾ, ਤੇ ਖਾਣੇ ਮਠਿਆਈਆਂ ਬਰਫੀ ਰਸਗੁੱਲੇ ਇਹ ਸਾਰੇ ਬਹੁਤ ਭਾਰੀ ਭਾਰੀ ਖਾਣੇ ਨੇ ਬਹੁਤ ਜ਼ਿਆਦਾ। ਸੋ ਉਹ ਕੀ ਹੋ ਰਿਹਾ ਸੀ ਕਿ ਅਸੀਂ ਜਿਹੜਾ ਸਿਸਟਮ ਸੀਗਾ ਬਣਿਆ ਹੋਇਆ ਕਿ ਜਦੋਂ ਇੱਕ ਵਾਰੀ ਖਾ ਲਿਆ ਤਾਂ ਉਹ ਪਿੱਤਾ ਖਾਲੀ ਹੋ ਗਿਆ, ਹੁਣ ਪਿੱਤੇ ਨੂੰ ਆਰਾਮ ਚਾਹੀਦਾ ਕਿ ਦੁਬਾਰਾ ਉਹ ਰਸ ਜਿਹੜੇ ਨੇ ਫਿਰ ਪਿੱਤੇ 'ਚ ਇਕੱਠੇ ਹੋ ਜਾਣ, ਤਾਂ ਅਗਲੇ ਖਾਣੇ ਦੇ ਵਾਸਤੇ ਉਹ ਜਿਹੜਾ ਤੁਸੀਂ 5-6 ਘੰਟੇ 4 ਘੰਟੇ ਬਾਅਦ ਖਾਣਾ ਹੈ ਉਹਦੇ ਵਾਸਤੇ ਉਹ ਤਿਆਰ ਹੋ ਜਾਵੇ ਪਿੱਤਾ, ਫਿਰ ਉਦੋਂ ਟਾਈਮ ਹੀ ਨਹੀਂ ਮਿਲਿਆ। ਜਾਂ ਅੱਗੋਂ ਅਸੀਂ ਇੰਨਾ ਜ਼ਿਆਦਾ ਖਾ ਚੁੱਕੇ ਹਾਂ ਕਿ ਸਰੀਰ ਨੂੰ ਤਾਂ ਲੋੜ ਹੀ ਨਹੀਂ ਹੈ, ਹੁਣ ਸਰੀਰ ਨੂੰ ਲੋੜ ਨਹੀਂ ਤਾਂ ਕੁਦਰਤ ਮੈਸੇਜ ਦਿੰਦੀ ਹੈ ਲਿਵਰ ਨੂੰ ਕਿ ਬੰਦ ਕਰੋ, ਇਹ ਅੱਗੇ ਤੱਕ ਸਰੀਰ ਨੂੰ ਤਾਂ ਜ਼ਰੂਰਤ ਨਹੀਂ ਹੈ ਖਾਣੇ ਦੀ, ਇਹ ਖਾਈ ਜਾ ਰਿਹਾ ਬੰਦਾ, ਸਰੀਰ ਨੂੰ ਲੋੜ ਹੈ ਨਹੀਂ ਗੀ, ਲੋੜ ਨਹੀਂ ਤਾਂ ਲੋੜ ਤੋਂ ਬਿਨਾਂ ਕਿਤੇ ਜਾਏਗਾ ਤਾਂ ਬਿਮਾਰੀਆਂ ਪੈਦਾ ਹੋਣਗੀਆਂ, ਇਹਨੂੰ ਪੋਟੀ 'ਚ ਨਿਕਲ ਜਾਣ ਦਿਉ, ਜਾਣ ਦਿਉ ਖਾਣਾ ਜਿਹੜਾ ਖਾ ਰਿਹਾ ਉਹਨੂੰ ਇੱਦਾਂ ਹੀ ਜਾਣ ਦਿਉ, ਤਾਂ ਕੁਦਰਤ ਸਿਆਣੀ ਸਾਡੇ ਨਾਲ, ਕੁਦਰਤ ਇਹ ਮੈਸੇਜ ਦੇਣ ਦੀ ਲਿਵਰ ਨੂੰ ਪਿੱਤੇ ਨੂੰ ਕੋਈ ਲੋੜ ਨਹੀਂ ਕੰਮ ਕਰਨ ਦੀ, ਇਹ ਖਾਣਾ ਫਾਲਤੂ ਖਾਈ ਜਾ ਰਿਹਾ, ਜ਼ਰੂਰਤ ਹੈ ਨਹੀਂ ਸਰੀਰ ਨੂੰ, ਇਹਨੂੰ ਅੱਗੇ ਲੰਘ ਜਾਣ ਦਿਉ, ਇੱਦਾਂ ਹੀ ਫਿਰ ਥੋੜਾ ਪੇਟ ਖਰਾਬ ਹੁੰਦਾ, ਫਿਰ ਗੈਸ ਬਣਦੀ ਹੈ, ਫਿਰ ਬਾਰ ਬਾਰ ਲੈਟਿਨ ਜਾਣਾ ਪੈਂਦਾ। ਤੋ ਇਹ ਸਾਰਾ ਕੀ ਕੀਤਾ ਸੀ, ਅਸੀਂ ਟੋਟਲ ਦੇ ਟੋਟਲ ਰਿਦਮ ਜਿਹੜਾ ਹੈ ਉਹਦੇ ਅੰਦਰ ਇੱਕ ਤਾਲਮੇਲ ਸੀਗਾ ਸਾਰੇ ਦਾ ਸਾਰਾ ਖਰਾਬ ਕਰ ਲਿਆ, ਅਗੜ ਬਗੜਾ ਖਾ ਕੇ, ਲੋੜ ਤੋਂ ਵੱਧ ਖਾ ਕੇ, ਲੋੜ ਤੋਂ ਵੱਧ ਭਾਰੀ ਖਾਣੇ ਖਾ ਕੇ। ਸੋ ਅਸੀਂ ਸਾਰੇ ਦਾ ਸਾਰਾ ਰਿਦਮ ਖੇਤੀ 'ਚ ਵੀ ਖਤਮ ਕਰ ਲਿਆ, ਕੋਈ ਖੇਤੀ ਸਾਡੇ ਰਿਦਮ ਨਹੀਂ ਹੈ, ਪੌਚ ਪੌਚ ਕਰ ਲਿਆ ਸਾਰਾ ਕੈਮੀਕਲ ਪਾ ਪਾ ਕੇ, ਕੋਈ ਅੱਗੇ ਰਸੋਈ 'ਚ ਰਿਦਮ ਨਹੀਂ ਹੈ, ਦੇ ਫਰਾਈ ਤੇ ਫਰਾਈ ਕਰੀ ਜਾ ਰਹੇ ਹਾਂ, ਤਲ ਤਲ ਕੇ ਖਾ ਰਹੇ ਹਾਂ, ਕੋਈ ਕਿਤੇ ਕੋਈ ਖਾਣ ਪੀਣ ਦੇ ਢੰਗ 'ਚ ਕੋਈ ਰਿਦਮ ਨਹੀਂ ਹੈ। ਤੋ ਕਿਤੇ ਨਾ ਕਿਤੇ ਹਰ ਚੀਜ਼ ਜਿਹੜੀ ਸੀਗੀ ਉਹਦੇ ਅੰਦਰ ਬਹੁਤ ਹੀ ਸੁੰਦਰ ਢੰਗ ਦਾ ਕੁਦਰਤ ਦਾ ਤਾਲਮੇਲ ਬਣਿਆ ਹੋਇਆ ਸੀਗਾ, ਜਿਸ ਤਾਲਮੇਲ ਨੂੰ ਪਹਿਲਾਂ ਅਸੀਂ ਫੋਲੋ ਕਰਦੇ ਸੀ ਆਪਣੇ ਪੁਰਖਿਆਂ ਦੀ ਸਿਆਣਪ ਦੇ ਸਿਰ ਤੇ, ਸਾਨੂੰ ਲੋੜ ਨਹੀਂ ਸੀ ਪੈਂਦੀ ਸੋਚਣ ਦੀ ਬਹੁਤੀ ਵੀ ਆਹ ਚੀਜ਼ ਐਂ ਕਰਨੀ ਤੇ ਐਂ ਕਰਨੀ, ਕਿਉਂਕਿ ਜੋ ਸਾਡੇ ਬਜ਼ੁਰਗ ਕਰਦੇ ਸੀਗੇ ਅਸੀਂ ਉੱਥੋਂ ਸਿੱਖ ਲੈਂਦੇ ਸੀਗੇ, ਫਿਰ ਕਿਤੇ ਬਜ਼ੁਰਗ ਮਾੜਾ ਮੋਟਾ ਕੋਈ ਤਬਦੀਲੀ ਕਰਦੇ ਸੀ ਹੌਲੀ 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 ਹੌਲੀ, ਉਹ ਵੀ ਸਮਾਜ ਦਾ ਹਿੱਸਾ ਬਣ ਜਾਂਦਾ ਸੀ, ਤੇ ਉਹ ਸਾਡੀ ਜਿਹਨੂੰ ਕਹਿੰਦੇ ਕਦਰਾਂ ਕੀਮਤਾਂ ਸੀਗੀਆਂ ਬਣੀਆਂ ਹੋਈਆਂ ਖਾਣ ਪੀਣ ਦੀਆਂ ਹੋਰ ਤਾਂ, ਤੁਸੀਂ ਤੁਸੀਂ ਸੋਚ ਕੇ ਦੇਖੋ ਵੀ ਪੁਰਾਣੇ ਜਿਹੜੇ ਲੋਕ ਕਿੱਦਾਂ ਖਾਂਦੇ ਸੀਗੇ, ਉੱਠ ਕੇ ਸਵੇਰੇ ਤੜਕੇ ਕੋਈ ਨੀ ਸਿਖਾਉਂਦਾ ਹੁੰਦਾ, ਚੁੱਪ ਕਰਕੇ ਖੇਤ ਨੂੰ ਤੁਰ ਜਾਂਦੇ ਹੁੰਦੇ ਸੀਗੇ, ਬਲਦ ਖੋਲਦੇ ਸੀ ਖੇਤ ਤੁਰ ਜਾਂਦੇ ਸੀਗੇ, 10 ਵਜੇ ਜਿਹੜਾ ਖਾਣਾ ਆਉਂਦਾ ਸੀ ਉਹਨੂੰ ਹਾਜ਼ਰੀ ਕਹਿੰਦੇ ਸੀਗੇ, ਹਾਜ਼ਰੀ ਦਾ ਮਤਲਬ ਪਹਿਲਾ ਖਾਣਾ, 10-11 ਵਜੇ ਕਦੇ ਉਦੋਂ ਆਉਂਦੇ ਸੀ, ਉਦੋਂ ਰੱਜ ਕੇ ਖਾਦੋ ਤਦ ਤੱਕ ਪੇਟ ਛੂਹੇ ਦੌੜ ਰਹੇ ਹੁੰਦੇ ਸੀਗੇ ਕੰਮ ਕਰਨ ਵਾਲੇ ਬੰਦੇ ਦੇ, ਫਿਰ ਉਹ ਪੂਰਾ ਐਨ ਆਨੰਦ ਨਾਲ ਖਾਂਦੇ ਸੀਗੇ, ਫਿਰ ਚੱਲ ਥੋੜਾ 1/2 ਘੰਟਾ ਆਰਾਮ ਕੀਤਾ, ਫਿਰ ਚੁੱਪ ਕਰਕੇ ਕੰਮ ਕਰੀ ਜਾਂਦੇ ਸੀਗੇ, ਦਿਨ ਚ ਕੋਈ ਮਾੜਾ ਮੋਟਾ ਕਿਸੇ ਨੂੰ ਦੁਪਹਿਰੇ ਭੁੱਖ ਲੱਗੀ ਤਾਂ ਉੱਥੋਂ ਖੇਤ ਚ ਕੁਛ ਖਾ ਲਿਆ ਨਹੀਂ ਤਾਂ ਰਾਤ ਨੂੰ ਫਿਰ ਆ ਕੇ 6-6 ਵਜੇ ਫਿਰ ਦੁਬਾਰਾ ਆਉਣ ਤੱਕ ਫਿਰ ਭੁੱਖ ਲੱਗੀ ਜਾਂਦੀ ਸੀ, ਆਉਣ ਸਾਰ ਖਾਣਾ ਤਿਆਰ ਪਿਆ ਹੁੰਦਾ ਸੀਗਾ ਗਰਮਾ ਗਰਮ, ਤੇ ਫਿਰ ਆਪਣਾ ਖਾ ਲੈਂਦੇ ਸੀਗੇ। ਇੱਕ ਰਿਦਮ ਸੀ ਕਿ ਜਦੋਂ ਲੋੜ ਹੋਈ ਸਰੀਰ ਖਾਲੀ ਹੈ, ਸਰੀਰ ਨੂੰ ਜ਼ਰੂਰਤ ਹੈ, ਕੰਮ ਕਰਕੇ ਆਇਆ ਬੰਦਾ, ਸਰੀਰ ਵੀ ਮੰਗ ਰਿਹਾ ਉਹਦੇ ਅੰਦਰ, ਤਾਂ ਪੂਰੇ ਦਾ ਪੂਰਾ ਇੱਕ ਜਿਹਨੂੰ ਕਹਿੰਦੇ ਉਸ ਵੇਲੇ ਦੇ ਜਿਹੜੇ ਰੀਤੀ ਰਿਵਾਜ਼ ਸੀਗੇ, ਉਸ ਵੇਲੇ ਜਿਹੜਾ ਭੋਜਨ ਕਲਚਰ ਸੀਗਾ, ਉਸ ਵੇਲੇ ਜਿਹੜਾ ਸਾਰਾ ਕੁਛ ਸੀਗਾ, ਉਹ ਕਿਤੇ ਰੀਤੀ ਰਿਵਾਜ਼ਾਂ ਦੇ ਸਿਰ ਤੇ ਪੁਰਖਿਆਂ ਦੀ ਸਿਆਣਪ ਦੇ ਸਿਰ ਤੇ ਟਿਕਿਆ ਹੋਇਆ ਸੀਗਾ, ਉਹ ਪੁਰਖਿਆਂ ਦੀ ਸਿਆਣਪ ਅਸੀਂ ਤੋੜਤੀ, ਹੁਣ ਮੈਂ ਪ੍ਰਧਾਨ ਹੋ ਗਿਆ ਸਾਰਾ, ਵੀ ਮੈਂ ਜੋ ਮਰਜ਼ੀ ਕਰਾਂ ਮੇਰੀ ਮਰਜ਼ੀ ਹੈ, ਆਜ਼ਾਦ ਹਾਂ ਮੈਂ, ਆਜ਼ਾਦੀ ਦਾ ਮਤਲਬ ਇਹ ਲੈ ਲਿਆ ਕਿ ਜੋ ਮਰਜ਼ੀ ਕਰੀ ਜਾਓ, ਕੁਦਰਤ ਦੇ ਅੰਦਰ ਜਿਹੜਾ ਤਾਲਮੇਲ ਹੈ, ਕੁਦਰਤ ਦਾ ਆਪਣਾ ਇੱਕ ਅੰਦਰਲੀ ਆਵਾਜ਼ ਹੈ, ਕੁਦਰਤ ਦਾ ਅੰਦਰ ਇੱਕ ਡਾਇਰੈਕਟਰ ਬੈਠਾ ਉਹਦੀ ਆਵਾਜ਼ ਹੈ, ਅੰਤਰ ਆਤਮਾ ਦੀ ਆਵਾਜ਼ ਜਿਹਨੂੰ ਆਪਾਂ ਕਹਿੰਦੇ ਨੇ, ਕੁਛ ਨੀ ਕੋਈ ਸੁਣਦੇ ਨੀ ਅਸੀਂ, ਉਹ ਸਾਰਾ ਕਿਤੇ ਨਾ ਕਿਤੇ ਇਸ ਇਹੋ ਜਿਹੀਆਂ ਬਿਮਾਰੀਆਂ ਦਾ ਉਹ ਰੂਪ ਬਣ ਲੈਂਦਾ, ਫਿਰ ਉਹ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਬਿਮਾਰੀਆਂ ਨੇ ਖਤਰਨਾਕ ਕਿਸਮ ਦੀਆਂ ਬਿਮਾਰੀਆਂ ਬਣਦੀਆਂ ਨੇ। ਤੇ ਇਹ ਜਿਹੜਾ ਜੜ ਹੈ ਇਹਨੂੰ ਪਕੜਨਾ ਬਹੁਤ ਜ਼ਰੂਰੀ ਆ ਕਿ ਜੇ ਅਸੀਂ ਆਪਣਾ ਖਾਣ ਪੀਣ ਮਾਇੰਡਫੁਲਨੈਸ ਕਰਨ ਨਾਲ ਕਰੀਏ, ਆਪਣੀ ਅੰਦਰਲੀ ਆਵਾਜ਼ ਦੇ ਹਿਸਾਬ ਨਾਲ ਖਾਈਏ, ਅੰਦਰਲੇ ਸਰੀਰ ਦੀ ਮੰਗ ਦੇ ਹਿਸਾਬ ਨਾਲ ਖਾਈਏ, ਤੇ ਬਾਕੀ ਸਿਆਣਪ ਜਿਹੜੀ ਕੁਛ ਆਸਿਓ ਪਾਸਿਓ ਇਕੱਠੀ ਕਰ ਲਈਏ, ਤੇ ਉਹਦਾ ਤਾਲਮੇਲ ਬਿਠਾਈਏ ਦੋਨਾਂ ਚੀਜ਼ਾਂ ਦਾ,
ਅੰਦਰਲੀ ਸਿਆਣਪ ਦਾ ਔਰ ਬਾਹਰਲੇ ਗਿਆਨ ਦਾ ਤਾਂ ਬਹੁਤ ਵਧੀਆ ਰਿਜ਼ਲਟ ਨੇ, ਬਹੁਤ ਵਧੀਆ ਸਿੱਟੇ ਨੇ ਕਿ ਕੋਈ ਬਿਮਾਰੀ ਨਹੀਂ ਲੱਗਦੀ। ਔਰ ਜੇ ਕੋਈ ਬਿਮਾਰੀ ਲੱਗੀ ਹੋਈ ਹੈ ਤਾਂ ਹੌਲੀ ਹੌਲੀ ਉਹ ਛੱਡ ਜਾਂਦੀ ਹੈ। ਇਹ ਗੱਲ ਸਿੱਧ ਹੋ ਗਈ, ਇਹ ਗੱਲ ਸਿੱਧ ਹੋ ਗਈ ਕਿ ਜੇ ਅਸੀਂ ਮਾਇੰਡਫੁਲਨੈਸ ਢੰਗ ਨਾਲ ਖਾਈਏ, ਅੰਤਰਾਤਮਾ ਦੀ ਆਵਾਜ਼ ਨਾਲ ਖਾਈਏ, ਸਰੀਰ ਦੀ ਲੋੜਾਂ ਨੂੰ ਪਰਖੀਏ ਕਿ ਸਾਡੇ ਸਰੀਰ ਦੀਆਂ ਕੀ ਲੋੜਾਂ ਨੇ, ਕਿੱਦਾਂ ਅਸੀਂ ਪੂਰੀਆਂ ਕਰਨੀਆਂ ਨੇ, ਕਿੱਦਾਂ ਉਹਦੇ ਅੰਦਰ ਸਾਇੰਸ ਕੀ ਹੈ, ਵਿਗਿਆਨ ਕੀ ਹੈ, ਗਿਆਨ ਕੀ ਕਹਿੰਦਾ, ਜੇ ਉਸ ਹਿਸਾਬ ਨਾਲ ਖਾਈਏ ਆਪਾਂ ਤਾਂ ਕੋਈ ਬਿਮਾਰੀ ਲੱਗਦੀ ਨਹੀਂ, ਜੇ ਲੱਗ ਜਾਵੇ ਤਾਂ ਨਿਕਲ ਜਾਂਦੀ ਹੈ। ਇਹ ਸਾਰੀਆਂ ਬਿਮਾਰੀਆਂ ਬਾਰੇ ਟਰੂ ਹੈ, ਕੈਂਸਰ ਤੱਕ। ਉਹ ਹੁਣ ਆਪਾਂ ਪੱਤੇ ਦੀ ਗੱਲ ਤੇ ਆਈਏ।